हां जी दोस्तों, सारिया नू मेरे वालों प्यार भरी सत श्री अकाल। ते तुहाडा मैं अपने चैनल नूर देसी ब्लॉग विच बहुत बहुत स्वागत करदी हां। दोस्तों अज है दिन सोमवार, ते तुसी सोच रहे होंगे पिछे बैड है ना, ये कल असी ले आंदा उधरों जमालपुर तो, कल संडे सी ना, फिर कल असी लेके आए इनू, ते राती मतलब सारी सैटिंग की बैड का अंदर कर दिता सी, ते फिर ये विच जो कपड़े समान समझ सकते हो बॉक्स बैड है, तो ये विच किन्ने ज्यादा कपड़े हुंदे ने, सर्दियां वाले बच्चियां दे, गर्मियां वाले बहुत ज्यादा स्टोरेज हो जाती है ना। तो देखो इधर बैड मैंने इस तरह सैट किया पिछे, कल असी कराता सी, इदा मैं थोनू बैक कैमरे नाल दिखा। देखो इधर आ जेड़ा आ वाला रूम है ना, पहले वाला इधर मैंने पर्दा लगाता, दूसरा रूम तो वो वाला है, ते हजे इधर दरवाजे नहीं है, पर्दे ही है, ते इस तरह है, इस तरह है, मतलब हजे मैंने सेटिंग करनी है, सारा समान खिल रहा वा। आ इधर पहला इन्हां दा मंजा है, ते फिर इधर बैड है आ वाला साडा, देखो डबल बैड, ये असी इस तरह सैट करता, हजे वैसे टैंपरेरी सैट किया, फिर बाद विच सैटिंग करांगे, हजे भी हो जांदा ना क्योंकि बैड है भारी चीज है, ते बार बार चकना रखना करना तो फिर दिक्कत हो जाती, टूट सकते ने है ना। तो देखो ये वाला इस तरह सैट करता, इधर हजे खलारा हजे ट्रंक मैंने चकना है, ते जेड़ी इस साइड जगह है इधर भी हजे कुछ आ वाला सोचती हाँ, इधर आ रैंक सैट कर दूंगी, ते देखो आ देखो इधर खिलारा, आ मेज भी, आ वाला मेज भी कल लिया हजे ये उपर कपड़े, ते फिर आ इधर मेरा कप स्टैंड, मतलब बैड तो मैं सारे कपड़े पाते बैड विच बहुत ज्यादा भरता, ते इधर हजे समान इधर है, आ टोकरी भी कल आई, ते प्लस हजे आ पिया वा इधर कुछ समान, इधर है बहुत ज्यादा खिलारा, आ देखो इधर। ਤਾਂ ਦੋਸਤੋ ਅੱਜ ਮੈਂ ਸਾਰਾ ਦਿਨ ਸਫਾਈ ਕੀਤੀ, ਮਤਲਬ ਸਮਾਨ ਦੀ ਸੈਟਿੰਗ ਇੱਧਰ ਰੱਖ ਉੱਧਰ ਰੱਖ ਉੱਧਰ ਰੱਖ, ਸਾਰੀ ਚੱਕ ਰੱਖ, ਫਿਰ ਬੱਚੇ ਸਕੂਲ ਤੋਂ ਆ ਗਏ ਸੀ, ਫਿਰ ਇੱਦਾਂ ਨਾ ਕਿਰਤ ਨੇ ਫਿਰ ਨਾਲ ਹੋ ਕੇ ਮੇਰੇ ਕਰਵਾਤਾ ਸੀ, ਫਿਰ ਅਸੀਂ ਦੋਨੋਂ ਮਾਂ ਬੇਟੀ ਨੇ ਅਸੀਂ ਕਾਫੀ ਸਮਾਨ ਸੈੱਟ ਕਰਤਾ, ਦੇਖੋ ਕਿਉਂਕਿ ਫਿਰ ਇਹ ਸ਼ੀਸ਼ੇ ਦਾ ਜਿਹੜਾ ਨੀਚੇ ਵਾਲਾ ਹੁੰਦੇ ਨਾ ਡਰੋਰ ਵਗੈਰਾ, ਇਹ ਕਾਫੀ ਭਾਰੇ ਸੀ, ਤੇ ਫਿਰ ਮੇਰੇ ਤੋਂ ਇਕੱਲੀ ਤੋਂ ਤਾਂ ਉਠਾਏ ਨਹੀਂ ਜਾਣੇ ਸੀ, ਫਿਰ ਕੀਰਤੀ ਨਾਲ ਲੱਗ ਜਾਂਦੀ ਮੇਰੇ, ਫਿਰ ਅਸੀਂ ਦੋਨੋਂ ਉਹਨੇ ਕਰਤੇ ਸੀ ਅੰਦਰ ਸੈੱਟ ਕਰਤਾ ਸ਼ੀਸ਼ਾ, ਹੁਣ ਥੋੜ੍ਹਾ ਜਿਹਾ ਵਧੀਆ ਲੱਗ ਗਿਆ ਅੰਦਰ, ਕਿਉਂਕਿ ਬਾਕੀ ਅਜੇ ਹਜੇ ਕੰਮ ਨਾ ਪੈਂਡਿੰਗ, ਹੁਣ ਅਸੀਂ ਵਿੱਚ ਰਹਿ ਕੇ ਹੀ ਕਰਵਾਉਂਗੇ, ਉਹੀ ਹੋ ਜਾਂਦਾ ਨਾ ਸਾਰਾ ਕੁਛ ਕਿ ਇੱਕਦਮ ਨਹੀਂ ਬਣਾ ਸਕਦੇ ਘਰ, ਤਾਂ ਫਿਰ ਹੌਲੀ ਹੌਲੀ ਕੋਈ ਗੱਲ ਨਹੀਂ, ਜਿੰਨਾ ਕਰਵੀ ਹੈ ਉਨਾ ਕਰਵੀ ਠੀਕ ਹੈ, ਘਰ ਤਾਂ ਘਰ ਹੁੰਦਾ, ਚਾਹੇ ਛੋਟਾ ਹੈ ਚਾਹੇ ਵੱਡਾ, ਪਿਆਰ ਹੋਣਾ ਚਾਹੀਦਾ ਬਸ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਘਰ ਛੋਟਾ ਹੈ ਕਿ ਵੱਡਾ ਹੈ, ਹੈ ਨਾ। ਤਾਂ ਫਿਰ ਇੱਥੇ ਮੈਂ ਸ਼ੀਸ਼ਾ ਹੁਣ ਅੰਦਰ ਸੈੱਟ ਕਰ ਦਿੰਦੀ ਹਾਂ, ਹਜੇ ਇਹਨਾਂ ਨੇ ਇਹਦੇ ਨਾਲ ਨਟ ਨਹੀਂ ਕੱਸੇ ਹੈਗੇ, ਜਦੋਂ ਇਹ ਨਟ ਕੱਸ ਦੇਣਗੇ ਨਾ ਫਿਰ ਠੀਕ ਹੋ ਜਾਏਗਾ। ਤਾਂ ਆ ਬਾਹਰ ਵਾਲੀ ਖਿੜਕੀ ਵਿੱਚ ਨਾ ਸੀਮਿੰਟ ਜਿਹਾ ਲੱਗਿਆ ਵਾ ਸੀਗਾ, ਫਿਰ ਮੈਂ ਕਰੰਟੀ ਨਾਲ ਉਹੀ ਨਾਲ ਨਾਲ ਉਹਨੂੰ ਪੱਟ ਰਹੀ ਸੀ, ਅਤੇ ਨਾਲ ਝਾੜੂ ਲਗਾ ਰਹੀ ਸੀ, ਕਿਉਂਕਿ ਫਿਰ ਨਾਲ ਨਾਲ ਹੀ ਕਰਨਾ ਸਹੀ ਰਹਿੰਦਾ ਨਹੀਂ। ਤਾਂ ਆਹ ਦੇਖੋ ਦੋਸਤੋ, ਇਸ ਕਮਰੇ ਵਿੱਚ ਰੈਂਕ ਵੀ ਹੋ ਗਿਆ ਸੈੱਟ, ਅਤੇ ਪਲੱਸ ਸ਼ੀਸ਼ਾ ਵੀ ਹੋ ਗਿਆ ਸੈੱਟ, ਔਰ ਅਵਨੂਰ ਇੱਧਰ ਪਾ ਰਹੀ ਹੈ ਲੁੱਡੀਆਂ, ਇਹ ਸਾਰੇ ਟੋਇਸ ਨਾ ਉੱਥੇ ਹੀ ਰੱਖਦੀ। ਅੱਛਾ ਤਾਂ ਇਸ ਤਰ੍ਹਾਂ ਦੇਖੋ ਇੱਧਰ, ਅਤੇ ਆਹ ਲੋਬੀ ਦਾ ਵੀ ਮੈਨੇ ਕਰਤਾ ਮੇਕਓਵਰ ਫਿਲਹਾਲ। ਆਹ ਦੇਖੋ ਇਸ ਤਰ੍ਹਾਂ ਇੱਕ ਸਾਈਡ ਮੰਜਾ ਲਗਾਤਾ, ਔਰ ਇੱਕ ਸਾਈਡ ਕੁਰਸੀਆਂ, ਸਾਈਡ ਨੂੰ ਟੇਬਲ, ਅਤੇ ਆਹ ਉੱਪਰ ਚਾਬੀਆਂ ਟੰਗਣ ਵਾਲਾ ਵੀ ਮੈਂ ਕਿੱਲ ਗੱਡ ਕੇ ਨਾ ਟੰਗਤਾ, ਅਤੇ ਉਹਦੇ ਬਾਅਦ ਵਿੱਚ ਰਸੋਈ ਦਾ ਤੁਸੀਂ ਦੇਖੀ ਵੀ ਹੈ ਨਾ, ਸਾਰੀ ਰਸੋਈ ਵੀ ਅਜੇ। ਤਾਂ ਫਿਰ ਉਹਦੇ ਬਾਅਦ 'ਚ ਇੱਥੇ ਫਿਰ ਮੈਂ ਅੱਜ ਸਕਿਨ ਕੇਅਰ ਕਰ ਰਹੀ ਹਾਂ ਆਪਣੇ ਫੇਸ ਦੀ, ਕਿਉਂਕਿ ਮੈਨੂੰ ਨੈਕਸਟ ਮੰਥ ਵਿਆਹ ਹੈ ਨਾ, ਬਸ ਫਿਰ ਉਹਦੀ ਹੀ ਤਿਆਰੀ ਕਰ ਰਹੀ, ਪਾਰਲਰ ਕਿਉਂ ਜਾਣਾ, ਕਿਉਂ ਅਸੀਂ ਇੰਨੇ ਪੈਸੇ ਆਪਣੇ ਵੇਸਟ ਕਰਨੇ। ਤਾਂ ਮੈਂ ਅੱਜ ਤੁਹਾਨੂੰ ਬਹੁਤ ਹੀ ਆਪਣੀ ਸਕਿਨ ਕੇਅਰ ਨੂੰ ਲੈ ਕੇ ਬਹੁਤ ਵਧੀਆ ਰੈਮੇਡੀ ਦੱਸ ਰਹੀ ਹਾਂ। ਇਹ ਸਭ ਤੋਂ ਪਹਿਲਾਂ ਫੇਸ ਵਾਸ਼ ਲੈਣਾ ਮੇਰੇ ਪਾਸ ਮਾਮਾ ਅਰਥ ਦਾ ਹੈ, ਤੁਸੀਂ ਜਿਹੜਾ ਵੀ ਤੁਹਾਡੇ ਪਾਸ ਹੋਵੇ ਉਹ ਲੈ ਲਓ, ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਐਲੋਵੇਰਾ ਜੈਲ ਪਾ ਲਓ, ਮਤਲਬ ਆਪਣੇ ਫੇਸ ਦੇ ਅਕੋਰਡਿੰਗ, ਅਤੇ ਇਹ ਵਾਲਾ ਯੈਲੋ ਵਾਲਾ ਹੈ ਮੱਕੀ ਦਾ ਆਟਾ, ਮੱਕੀ ਦਾ ਆਟਾ ਸਾਡੇ ਫੇਸ ਵਾਸਤੇ ਬਹੁਤ ਵਧੀਆ ਰਹਿੰਦਾ ਹੈ, ਜਿੰਨਾ ਖਾਣੇ ਨੂੰ ਸਵਾਦ ਹੈ ਇੰਨਾ ਹੀ ਇਸ ਨੂੰ ਫੇਸ 'ਤੇ ਲਗਾਉਣ ਨਾਲ ਫੇਸ ਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲਦਾ। ਇਸ ਤਿੰਨੇ ਚੀਜ਼ਾਂ ਨੂੰ ਮਿਲਾ ਕੇ ਨਾ ਇੱਕ ਫੇਸ ਵਾਸ਼ ਹੋਇਆ, ਕੋਈ ਵੀ ਤੁਹਾਡੇ ਪਾਸ ਫੇਸ ਵਾਸ਼ ਹੈ, ਇੱਕ ਐਲੋਵੇਰਾ ਜੈਲ ਅਤੇ ਤੀਸਰਾ ਮੱਕੀ ਦਾ ਆਟਾ, ਥੋੜ੍ਹਾ ਜਿਹਾ ਮਿਲਾ ਕੇ, ਚਾਹੇ ਇਹਨੂੰ ਐਜ਼ ਏ ਸਕ੍ਰਬ ਯੂਜ਼ ਕਰ ਲਓ ਜਾਂ ਫਿਰ ਐਜ਼ ਏ ਫੇਸ ਪੈਕ ਯੂਜ਼ ਕਰ ਲਓ, ਇਹ 2-in-1 ਕੰਮ ਦਿੰਦਾ, ਇਹ ਬਹੁਤ ਵਧੀਆ ਹੈ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਅਤੇ ਹੋਮਮੇਡ ਰੈਮੇਡੀ ਹੈ, ਬਹੁਤ ਹੀ ਵਧੀਆ ਸਾਡੀ ਸਕਿਨ ਵਾਸਤੇ, ਕਿਉਂਕਿ ਸਾਡੇ ਫੇਸ ਦੀ ਸਕਿਨ ਨਾ ਬਹੁਤ ਜ਼ਿਆਦਾ ਸੋਫਟ ਹੁੰਦੀ, ਅਤੇ ਸਰਦੀਆਂ ਵਿੱਚ ਵੈਸੇ ਵੀ ਨਾ
स्किन खुश्क हो जाती तो फिर उसके वास्ते बहुत ही बेस्ट है। मतलब हुण क्योंकि विआहां दे सीजन शुरू हो जाने फिर 15-20 दिन पहला कोई भी फंक्शन है घर विच कोई भी तुहानूं ते ओह विआह है तो फिर 15-20 दिन पहला ये वाला तुसीं यूज़ करके देखियो तरीका बहुत वधिया है। एलोवेरा जेल पतंजलि का है, मेरे पास केसर वाला है तो फिर मैं वही लगा लूँगी क्योंकि पेंट लगाया सी ना इन्ना का लगाना बस। ये ना साड़ी स्किन वास्ते ठीक रहता। हफ्ते च दो बार किसी भी विआह ते जाने तो पहला 15 दिन पहला सानू अपने स्किन की थोड़ा जा ध्यान रखना चाहिए। अगर असी थोड़ा जा ध्यान रख लिये ना तो साड़ी स्किन काफी वधिया हो जाती। देखो ते मैं थोनू ना इस तरह टिप्स मतलब घरेलू होममेड DIY आईडियाज दिंदी रहती है ना। तो चलो हुण मैं थोड़ा जा होर रेडी शेडी हो जावां फिर तुहानू मिलदी है। लो जी दोस्तों हो चुकी है रेडी शेडी ते हुण बनानी चाह। और अज सारा दिन ना बस यही साफ सफाई भी ही लंघ गया, सैटिंग भी इधर ते उधर करनी उधर ते इधर करनी। तो फिर हुण मैं फिर वेली हुई फिर हुण नहाती सिर भी धोया ते हुण देखते हैं चाह बनानी। चाह बना के फिर जाना पालदे जाना बस्ती टिफिन लेके आना इनके वास्ते। ऑफिस वाला टिफिन इन्हों का बिल्कुल खत्म हो चुका है ते देखती हाँ बस्ती तो ही लियाऊंगी पालतों। ते फिर थोड़ा जा फर्क लग रहा सानू ना अपनी स्किन वास्ते ना स्पेशली फेस वास्ते क्योंकि फेस ते साड़ी स्किन होर हुंदी ते साड़ी शरीर दी स्किन होर हुंदी इसलिए फेस की स्किन ना साड़ी बहुत ज्यादा सॉफ्ट हुंदी। तो फिर ना इहदे वास्ते सानू कुछ ना कुछ होममेड रेमेडीज मतलब करते रहना चाहिए। मैं तुहानू दस दिंदी हां जो भी मैनू आंदा हुंदा मैं तुहानू तुहाडे नाल जरूर शेयर करदी हां। ते हुण नैक्सट वीडियो विच वी तुहानू जरूर दसांगी। तो मैनू कमेंट करके दस्यो कि तुहानू किस तरह की लगती मैं दसां या ना दसां है ना। तो प्लीज मैनू कमेंट करके दस्यो। ते हाँ वीडियो तुहानू चंगी लगती प्लीज लाइक कर दिया करो ते शेयर भी कर सकते हो तुसी। ते फिर नूर देसी ब्लॉग चैनल नू प्लीज सबसक्राइब कर लो। जेडे मेरे नए यूट्यूब फ्रेंड्स जुड़ते ने नाल ता बैल आइकन है जेडी जो सबसक्राइब करते होंगे ना वो रेड हुंदा उसनू दबा के ब्लैक कर दिया करो ते फिर नाल एक बैल आएगी ते उनू भी प्रेस कर दिया करो है ना। तो हुण चलो असी वीडियो नू रखते अपनी नू कंटिन्यू ते मैं तुहानू हुण कुछ देर तो मिलदी हां। मैं अपने पहला बाल झाड़ लवां मेहंदी लानी बाला नू बस्ती पूरा रौनक मेला। न्यू ईयर कुछ ब्याह शादियां कुछ लोहड़ी सारे मतलब पूरे त्योहार से साड़ी इधर बस्ती राहो रोड है ये वाली ते राहो रोड ते साड़ा घर सुभाष नगर मेन बस्ती चौंक है। बस्ती चौंक लुधियाने च सर्च मारूंगे लुधियाना पंजाब बस्ती निकल जाएगा गूगल ते जिन्होंने मारना होया। ता देखो बच्चे अपनी गल्ला कर रहे ने कुतर कुतर टोपी लगा ला उपर हां जी दोस्तों असी हुणे आए ने बाजार ते
ਤੇ ਪਹਿਲਾਂ ਆ ਕੇ ਨਾ ਮੈਂ ਚਾਹ ਬਣਾਈ ਆ ਦੇਖੋ ਇੱਧਰ ਕਿਉਂਕਿ ਅੱਜ ਚਾਹ ਨਹੀਂ ਪੀਤੀ ਸੀ ਸ਼ਾਮੀ ਆ ਦੇਖੋ ਚਾਹ ਆ ਜਾਓ ਤੁਸੀਂ ਵੀ ਪੀਓ ਅਦਰਕ ਵਾਲੀ ਚਾਹ ਗਰਮ ਗਰਮ ਤਾਂ ਫਿਰ ਹੁਣ ਮੈਂ ਜਿਹੜਾ ਸਮਾਨ ਲੈ ਕੇ ਆਈ ਨਾ ਤੁਹਾਨੂੰ ਦਿਖਾ ਦਵਾਂ ਸਭ ਤੋਂ ਪਹਿਲਾਂ ਸਪੈਸ਼ਲੀ ਗਈ ਸੀ ਮੈਂ ਟਿਫਨ ਵਾਸਤੇ ਇਹ ਟਿਫਨ ਲੈ ਕੇ ਆਈ ਇਹਨਾਂ ਵਾਸਤੇ ਆਫਿਸ ਵਾਸਤੇ ਇਹਨਾਂ ਦਾ ਨਾ ਉਹ ਉੱਪਰ ਤੇ ਫਟ ਗਿਆ ਸੀ ਆਹ ਵਾਲਾ ਇਸ ਤਰ੍ਹਾਂ ਹੈ ਇਸ ਤਰ੍ਹਾਂ ਹੈ ਇਹਨਾਂ ਦੀ ਸਟੀਲ ਦੀਆਂ ਡੱਬੀਆਂ ਹੈ ਤੇ ਇਸ ਤਰ੍ਹਾਂ ਸਟੀਲ ਦੀਆਂ ਦੋ ਡੱਬੀਆਂ ਔਰ ਇੱਕ ਆਹ ਵਾਲਾ ਰੋਟੀ ਪਾਉਣ ਵਾਸਤੇ ਇਹ ਵੀ ਨੀਚੇ ਸਟੀਲ ਦਾ ਹੈ ਇਹ ਵਾਲਾ ਤਾਂ ਇਸ ਤਰ੍ਹਾਂ ਦਾ ਤਿੰਨ ਦਾ ਸੈੱਟ ਹੈ ਇਹ ਵਾਲਾ ਆਹ ਇਹਦਾ ਕਵਰ ਹੈ ਇਸ ਤਰ੍ਹਾਂ ਤੇ ਉਹਦੇ ਬਾਅਦ ਵਿੱਚ ਮੈਂ ਥੋੜਾ ਜਿਹਾ ਰਾਸ਼ਨ ਵੀ ਲੈ ਕੇ ਆਈ ਇੱਕ ਤਾਂ ਪਹਿਲਾਂ ਬੱਚਿਆਂ ਵਾਸਤੇ ਬਿਸਕਿਟ ਇਹ ਵਾਲੇ ਖਾਣੇ ਨੂੰ ਪੂਰਾ ਪੈਕੇਟ ਵੈਸੇ ਪਾਰਲੇ ਜੀ ਵੀ ਪਿਆ ਹੈ ਥੋੜੇ ਦਿਨ ਪਹਿਲਾਂ ਉਹ ਲੈ ਕੇ ਆਈ ਸੀ ਪਾਰਲੇ ਜੀ ਪਿਆ ਹੈ ਤੇ ਇੱਕ ਸਰੋਂ ਦੇ ਤੇਲ ਦੀ ਬੋਤਲ ਹੈ ਪਾਂਚ ਗੁਲਾਬ ਤੇ ਉਹਦੇ ਬਾਅਦ ਤੋਂ ਹੈ ਟਾਈਡ 1 kg ਕਿਉਂਕਿ ਕੱਪੜੇ ਬਹੁਤ ਹੁੰਦੇ ਸਰਦੀਆਂ ਵਿੱਚ ਤਾਂ ਇੱਥੇ ਪੂਰਾ ਪੈਕਟ ਗੱਚਕ ਦਾ ਹੈ ਇਸ ਤਰ੍ਹਾਂ ਮੂੰਗਫਲੀ ਲਿਆਉਂਗੇ ਖਤਮ ਹੋ ਗਈ ਫਿਲਹਾਲ ਮੈਂ ਗੱਚਕ ਲੈ ਆਈ ਪੂਰਾ ਪੈਕਟ ਔਰ ਫਿਰ ਚਮਨ ਪਰਾਸ਼ ਖਤਮ ਹੋ ਗਿਆ ਸੀ ਤੇ ਇਹ ਵਾਲਾ ਚਮਚ ਹੈ ਚਮਨ ਪਰਾਸ਼ ਹੈ ਅੱਧਾ ਕਿਲੋ ਦਾ ਇਹ ਵਾਲਾ ਇਸ ਤਰ੍ਹਾਂ ਇੱਕ ਅਸੀਂ ਖਾ ਚੁੱਕੇ ਨੇ ਅੱਧਾ ਕਿਲੋ ਤੇ ਉਹ ਖਤਮ ਹੋ ਗਿਆ ਤੇ ਹੁਣ ਇਹ ਡਾਬਰ ਦਾ ਹੈ ਤੇ ਉਹਦੇ ਬਾਅਦ ਵਿੱਚ ਹੈ ਦੁੱਧ ਵਾਲੀ ਸੇਵੀਆਂ ਦੇ 2 packets ਤਾਂ ਫਿਰ ਇਹ ਉਹ ਹੈ ਨਹਾਉਣੇ ਵਾਲਾ ਸਾਬਣ ਹੈ 4 ਦਾ ਇਹ ਵਾਲਾ ਹੈ ਤੇ ਉਹਦੇ ਬਾਅਦ ਚੋਂ ਹੈ ਆ 2 ਭਾਂਡੇ ਧੋਣ ਦੇ ਸਾਬਣ ਹੈ ਪਤੰਜਲੀ ਦੇ ਹੈ ਤੇ 4 ਲਏ ਮੈਂ ਛੋਟੇ 5-5 ਵਾਲੇ ਐਕਸੋ ਇਹ ਵਾਲਾ ਤੇ ਇੱਕ ਅਮਨੂਰ ਦਾ ਬ੍ਰਸ਼ ਤੇ ਫਿਰ ਇਹ ਕਾਲਾ ਨਮਕ ਹੈ 1 packet ਤੇ ਇੱਕ ਸ਼ੈਂਪੂ ਦੀ ਲੜੀ ਹੈ ਉਹ ਸੌਰੀ ਫਟ ਗਿਆ ਇੱਕ ਸ਼ੈਂਪੂ ਦੀ ਪੂਰੀ ਲੜੀ ਹੈ ਕਲੀਨਿਕ ਪਲੱਸ ਦੀ ਇਹ ਵਾਲੀ ਤੇ ਉਹਦੇ ਬਾਅਦ ਵਿੱਚ ਜਿੰਜਰ ਗਾਰਲਿਕ ਦਾ ਪੇਸਟ ਹੈ 2 packet ਲੈ ਕੇ ਆਈ ਵੈਸੇ ਮੈਂ ਯੂਜ਼ ਨਹੀਂ ਕਰਦੀ ਕਦੀ ਕਦੀ ਲੈ ਕੇ ਆਉਂਦੀ ਬਟ ਹੁਣ ਟਾਈਮ ਜ਼ਿਆਦਾ ਹੋ ਚੱਲਿਆ ਫਿਰ ਮੈਂ ਬਣਾਉਣੀ ਸਬਜ਼ੀ ਤਾਂ ਫਿਰ ਇਹ ਸੀਗਾ ਸਮਾਨ ਪਲੀਜ਼ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਪਲੀਜ਼ ਲਾਈਕ ਕਰ ਤੇ ਕਮੈਂਟ ਕਰਕੇ ਦੱਸ ਦਿਓ ਤੇ ਨੂਰ ਦੇਸੀ ਵਲੌਗ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹੁਣ ਤੁਹਾਨੂੰ ਮੈਂ ਕੱਲ ਮਿਲਾਂਗੀ ਨਵੀਂ ਵੀਡੀਓ ਵਿੱਚ ਤਦ ਤੱਕ ਆਪਣਾ ਧਿਆਨ ਰੱਖੋ ਬਹੁਤ ਜ਼ਿਆਦਾ ਠੰਡ ਤੋਂ ਬਚੋ ਤੇ ਮਿਲਦੇ ਆ ਕੱਲ ਨਵੀਂ ਵੀਡੀਓ ਵਿੱਚ ਤਦ ਤੱਕ ਬਾਏ ਬਾਏ ਐਂਡ ਟੇਕ ਕੇਅਰ।